सो हे गाइज, वेलकम बैक टू माई न्यू अनदर ब्लॉग। तो इस ब्लॉग में मैं तुम्हें विखाऊंगा दीनानगर, जिहड़ा गुरदासपुर के लागे है दीनानगर। वो दीनानगर च हैगा लग्जरी हाउस, जो रॉयल हाउस कह सकते हैं। तो मैं तुम्हें कल दूंगा होम टूर। हूँ तो फिलहाल रात हो गई, तुम नैक्सट डे मैं होम टूर दे सकता है। मतलब यार मेहनत लग गई ब्लॉग में, एक छोटा जहा सबसक्राइब कर दियो प्लीज़। जे वाला ब्लॉग वजिए लगे एंड तक वेखियो फिर सबसक्राइब करो। कल सवेरे हूँ तो वह नहीं रहा, उन्होंने कुछ भी तुम्हें साफ दिखना नहीं। तो इस टाइम मैं उत्थे बैठा लग्जरी हाउस। सो मिलने कल सवेरे, तो सवेरे मिलने वास्ते फिर टाइम ना सो जाइए। 10 बज चुके हैं, सो तुम सवेरे मिलते हैं। बाय बाय। सो मैं उठ तो गया वा, सवेर का टाइम है। तो हूँ मैं पहला फ्रैश होने लगा वा वॉशरूम तो जाके। बाकी फिर तुम फ्रैश होने तो बाद सारा होम टूर दें घर का, मतलब कि लग्जरी हाउस का। सो पहला फ्रैश हो जाइए फिर तुम मिलते हैं। तो फिलहाल बाहर धुंद पई हुई है, देख सकते हैं। बाकी यार नहा धो के बिल्कुल रेडी हैं हूँ। बस हम तुम कोठी के थोड़े सिनेमैटिक्स जोड़े हैं शॉर्ट्स देख लो। बाकी जिदा कि मैं तुम सिनेमैटिक शॉट विखा डिगन लगा। सिनेमैटिक शॉट विखाया तो मैं तुम छत तो थले का शॉट विखा, थोड़े बहुते ज्यादा नहीं, दो शॉट्स तुम वेख सकते हो छत तो। मैं तुम विखा हूँ हूँ मैं तुम फर्स्ट फ्लोर विखा वा। वाला फर्स्ट फ्लोर है, बाकी वेखो तीन बाकी बारह तो देख लो। मैं तुम अंदर जाके भी सारा कमरे वगैरह विखा, थलड़े भी हजे तुम विखाने हैं। तो चलो इतों उपर आई जाना, ठीक है। बाकी आ किचन एंड आ लाइक रूम है। बाकी तुम पूल विखाने पिछली साइड फर्स्ट फ्लोर तक, एक छोटा जा पूल भी है। सो वेखो मशीन रखी है, तो आ है छोटा जा पूल, स्विमिंग पूल। हूँ तो समान रखे ठंड करके, गर्मी आनी है, पानी भर के नहावे। ये जो पूल है फर्स्ट फ्लोर पर बनया वा एंड हूँ तो नहा नहीं सकते ठंड का मौसम, गर्मी होंगी तो भावें हमने पानी भर के नहाँ डे पे आप, बट अनफॉर्चुनेटली नहीं नहा सकते। बाकी इस फोन के नाल करते हैं थंबनेल क्लिक, जो तुम वेख्या यूट्यूब के उपर लगा है, इस फोन तो क्लिक किया वा तो होर कर लगे हैं हजे। तो हूँ मैं तुम्हें लग्जूरियस हाउस के अंदरों सारा कुछ विखा दिना। तो इतों होंगे अंदर एंटर, तो आ है होल, आ है किचन देख सकते हो। एंड आवले कमरे के मैं सुता हाँ इतने कला स्टाइल होल। वेखो यार कितना प्यारा लगता है यार लाइटा की वजह से।
ਆ ਹੈਗਾ ਆ ਬਾਬੇ ਦੀ, ਬਾਬੇ ਦਾ ਮੰਦਰ ਕਹਿ ਸਕਦੇ ਹਾਂ। ਇਹ ਵੱਖਰਾ ਕਮਰਾ ਹੈ, ਇਹਦੇ ਵਿੱਚ ਕੋਈ ਐਂਟਰ ਨਹੀਂ ਹੁੰਦਾ। ਮੱਥਾ ਮੁੱਥਾ ਟੇਕ ਚਲੋ ਚਲਾਓ ਲਾਓ ਜੀ, ਆ ਗਈ ਹੁਣ ਥਾਰ, ਦੇਖਿਓ ਕਿਸ ਤਰ੍ਹਾਂ ਚਲਾਉਂਦੇ ਯਾਰ। ਚਲੋ ਭਜਾ ਦੋ ਭਜਾ ਦੋ ਭਜਾ ਦੋ ਜਾਣ ਦੋ ਜਾਣ ਦੋ ਜਾਣ ਦੋ ਪੈਰ ਦੇ ਉੱਪਰ ਉਹਦੀ ਨਹੀਂ ਚੜੀ ਜੀ। ਚਲੋ ਹੁਣ ਅੱਗੇ ਜਾਣ ਦੋ, ਚੜ ਗਈ ਪਿੱਛੇ ਪਿੱਛੇ ਪਿੱਛੇ। ਆਹਲਾ ਰੂਮ ਹੈਗਾ ਹੈ ਡਰਾਇੰਗ ਰੂਮ, ਆਹਲਾ ਜੁਗਾੜ ਯਾਰ ਬੜਾ ਘੈਂਟ ਬਣਾਇਆ, ਬੜਾ ਵਧੀਆ ਲੱਗਾ ਯਾਰ। ਸੋ ਗਾਇਜ਼ ਜਿੱਦਾਂ ਕਿ ਮੈਂ ਤੁਹਾਨੂੰ ਸਾਰਾ ਘਰ ਵੈਸੇ ਏ ਟੂ ਉਹ ਪਿੱਛੇ ਮੈਂ ਢੋਲ ਹੋਣ ਡਿਆ, ਮੈਨੂੰ ਲੱਗਾ ਸੋਫਾ ਆ। ਸੋ ਗਾਇਜ਼ ਜਿੱਦਾਂ ਕਿ ਮੈਂ ਤੁਹਾਨੂੰ ਸਾਰਾ ਮਤਲਬ ਹਾਊਸ ਦਾ ਟੂਰ ਦੇ ਤਾ ਵਾ, ਲਗਜ਼ਰੀ ਹਾਊਸ ਦਾ ਦੀਨਾ ਨਗਰ ਦਾ। ਅਤੇ ਮਤਲਬ ਕਿ ਇੱਕ ਚੀਜ਼ ਰਹਿ ਕੇ ਇੱਕ ਚੀਜ਼ ਹੋਰ ਵਿਖਾਉਂਦਾ ਵਾ, ਵੇਖੋ ਇਹ ਹੈਗਾ ਵਾ ਫਸਟ ਫਲੋਰ, ਅਤੇ ਫਸਟ ਫਲੋਰ ਦਾ ਤੁਸੀਂ ਬਾਥਰੂਮ ਵੇਖੋ, ਐਪਲ ਵਾਲਾ ਸ਼ੀਸ਼ਾ ਲਾਇਆ ਵਾ, ਉਹ ਬਾਥਰੂਮ ਆ, ਡਰੈਸਿੰਗ ਟੇਬਲ ਆ, ਉੱਪਰ ਆਪਣੀ ਪਈ ਆ ਪਤਾ ਨਹੀਂ ਕਿਹੜੀ ਕਾਰ। ਸ਼ੀਸ਼ਾ ਲੱਗਾ ਐਪਲ ਵਾਲਾ ਜੇ ਦੇਖ ਸਕਦੇ ਜੀ, ਸ਼ਾਇਦ ਇੱਕ ਮਿੰਟ ਥੋੜ੍ਹੀ ਜਿਹੀ ਆਹ ਚੀਜ਼ ਜਿਹੜੀ ਨਾ ਟੇਢੀ ਹੋ ਗਈ ਆ ਬਾਰੀ ਕਰਕੇ, ਜਾਂ ਇੱਥੇ ਸੈਂਟਰ ਦੇ ਵਿੱਚ ਆਉਣੀ ਸੀਗੀ ਫਿਰ ਬੜੀ ਘੈਂਟ ਲੱਗਣੀ, ਬਟ ਹੁਣ ਵੀ ਠੀਕ ਹੈ। ਸੋ ਬਸ ਬਾਥਰੂਮ ਜਿਸ ਤਰ੍ਹਾਂ ਵੇਖਿਆ ਐਪਲ ਵਾਲਾ ਸ਼ੀਸ਼ਾ ਲੱਗਾ ਵਾ, ਇਹ ਯਾਰ ਹਾਰਡ ਵਰਕ ਹੁੰਦਾ ਵਾ। ਬਾਕੀ ਕਈਆਂ ਲੋਕਾਂ ਨੇ ਸੋਚਣਾ ਕਿ ਯਾਰ ਵੀਡੀਓ ਦਿਆ ਵਾ ਹੁਣ ਫੁਕਰੀ ਦਿਆ ਝਾੜਨਾ ਇਸ ਤਰ੍ਹਾਂ ਉਤਰਾਂ, ਬਾਕੀ ਫੁਕਰੀ ਵਾਲਾ ਜਿਹੜਾ ਵਰਡ ਆ ਨਾ, ਇਹ ਬੰਦਾ ਉਹੀ ਬੋਲਦਾ ਜਿਹੜਾ ਮਤਲਬ ਕਿ ਕੁਛ ਕਰ ਨਹੀਂ ਸਕਦਾ, ਮਤਲਬ ਜਿਹੜਾ ਸੜਦਾ ਨਾ ਉਹਦੇ ਮੂੰਹ 'ਚੋਂ ਫੁਕਰੀ ਨਿਕਲਦਾ ਹਮੇਸ਼ਾ। ਅਤੇ ਬਾਕੀ ਮੈਂ ਕਹਿਣਾ ਚਾਹੂੰਗਾ ਜਿਹਨੂੰ ਵੀ ਵੀਡੀਓ ਗਲਤ ਲੱਗੀ ਆ, ਜਾਂ ਗਲਤ ਦਿਮਾਗ ਜਿਹਨਾਂ ਦਾ ਦਿਮਾਗ ਹੀ ਗਲਤ ਆ ਕਿ ਫੁਕਰੀ ਦਿਆ ਮਾਰਨਾ ਵਿਖਾਉਣ ਡਿਆ ਆਪਣੀ ਇਹ ਉਹ, ਚਾਚੇ ਦਾ ਆਪਣੇ ਦਾ ਘਰ ਆ ਉਹ ਵਾਲੇ, ਤੁਹਾਨੂੰ ਫੋਟੋ ਵਿਖਾ ਦਿੰਦਾ ਆਪਣੇ ਚਾਚੇ ਦਾ ਘਰ ਆ। ਅਤੇ ਮਤਲਬ ਕਿ ਬਾਹਰ ਚਾਚਾ ਟਰਾਲਿਆਂ ਦਾ ਕੰਮ ਆ ਆਪਣਾ, 5-6 ਟਰਾਲੇ ਆ ਸ਼ਾਇਦ ਵੱਧ ਹੀ ਹੋਣ। ਅਤੇ ਵੈਸੇ ਘੁੰਮਣ ਫਿਰਨ ਵਾਸਤੇ ਮੈਂ ਸੋਚਿਆ ਵਲੋਗ ਕਰ ਲਈਏ, ਹੈ ਨਾ, ਕੀ ਬੋਲੀਏ ਕਿਸ ਤਰ੍ਹਾਂ, ਫਿਰ ਮੈਂ ਸੋਚਿਆ ਹਾਂ ਇਹ ਕੰਟੈਂਟ ਵਧੀਆ ਬਣੇਗਾ, ਸੋ ਵਧੀਆ ਬਣਿਆ। ਬਾਕੀ ਕਮੈਂਟ ਕਰਕੇ ਦੱਸਿਓ ਯਾਰ ਕਿੱਦਾਂ ਦਾ ਲੱਗਾ ਇਹ ਵਾਲਾ ਵਲੋਗ। ਰਹਿ ਗਈ ਸਟੋਰ ਰੂਮ ਨਹੀਂ ਵਿਖਾਇਆ, ਉਹ ਵਿਖਾਉਣ ਦਾ ਨਾਂ ਨਹੀਂ ਦੇਣ, ਕਿਉਂਕਿ ਉਹਦਾ ਸੰਦ ਸਮਾਨ ਪਿਆ ਵਾ ਬੜਾ ਸਾਰਾ, ਅਤੇ ਜੇ ਮੈਂ ਮਤਲਬ ਕਿ ਉਹ ਵਿਖਾਤਾ ਤਾਂ ਮੈਨੂੰ ਵਾਇਲੈਂਸ ਗਾਈਡਲਾਈਨਸ ਮਤਲਬ ਚੈਨਲ ਵਗੈਰਾ ਮਤਲਬ ਡਿਲੀਟ ਹੋ ਸਕਦਾ, ਅਤੇ ਮੇਰੀ ਵੀਡੀਓ ਡਿਲੀਟ ਹੋ ਸਕਦੀ ਸੀ। ਬਾਕੀ ਚਲੋ ਗਾਈਸ ਮਿਲਦੇ ਜਲਦੀ ਨੈਕਸਟ ਵਲੋਗ ਦੇ ਵਿੱਚ, ਟਿਲ ਦੈਨ ਟੇਕ ਕੇਅਰ ਬਾਏ। ਬਾਕੀ ਚੈਨਲ ਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਇਹ ਵਾਲਾ ਵਲੋਗ, ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਮਿਹਨਤ ਲੱਗਦੀ ਯਾਰ ਬਣਾਉਣ ਦੇ ਵਿੱਚ। ਬਾਕੀ ਬਾਏ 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 ਬਾਏ। We'll be right back.